वाहेगुरु जी का खालसा, वाहेगुरु जी की फतेह। गुरद्वारा साहिब ब्रैडशाह तो आप सब नूं एक बार फिर जिया नूं आखदे आं, स्वागत करदे आं। जिथे होले महल्ले दे संबंध विच पहला नगर कीर्तन बड़ी श्रद्धा भावना दे नाल गुरद्वारा साहिब ब्रैडशाह विखे सजाया जा रहा है, उसकी आरंभता की अरदास ऑलरेडी हो चुकी है। कुछ ही समय दे विच गुरु महाराज की सवारी पालकी साहिब दे विच सुशोभित होके, फलोट दे विच सुशोभित होके इसने नगर दे विच चाले पाने शुरू कर देने हन। लोकां दे विच भारी उत्साह है, सारे पासों दूरों नेड़ों संगतां जिहड़ियां उह चल के पहुंचियां हन। इस मौके सारे जने इंतजार दे विच, संगतां इंतजार दे विच। 10:30 दा वक्त हो चुका है, सो बड़े ही समय सिर इस दी शुरुआत जिहड़ी आ उह होण जा रही है। सो आओ आपां तुहानूं इत्थों दा अखीं डिठा हाल जिहड़ा आ उह लगातार तुहानूं दसदे रहांगे। सो अंदर वाक लिया जा रहा है, वाक तो उपरंत उस तो बाद दे विच जल्द ही जिहड़े आ इधर पालकी साहिब दे विच गुरु ग्रंथ साहिब जी नूं सुशोभित करके इस नगर कीर्तन नूं चाले जिहड़ा पाया जाएगा। बिल्कुल मेन हॉल मेन गेट दे विचों गुरु ग्रंथ साहिब जी की सवारी जिहड़ी आ उह आऊगी। फुल्लां दी वर्खा करन दे लई नौजवान जिहड़े आ उह बिल्कुल तैयार ने। सो पहली वारी नगर कीर्तन सजाया जाणा आ, सो फुल्लां दी वर्खा दे लई इह तैयारी जिहड़ी उह पूरी हो चुकी है। उस तों उपरंत जे आपां देख सकदे इधर पालकी साहिब जिहड़ी उह तैयार है, जिथे इस मौके सिंह साहिबान जिहड़े आ उह सुशोभित होए ने। उन्हां ने जो कीर्तन समागम नाल दे नाल कीर्तन करदे होए जिहड़ा उह जाणा आ। सो बिल्कुल तैयारियां आ, देखो काफी खुला डुला माहौल है, एरिया बहुत खुला है, लोकां दे विच उत्साह है। दूरों नेड़ों संगतां जिहड़ियां इस टाइम इत्थे पहुंच चुकियां ने, ते उस तों उपरंत जिहड़ा इह नगर कीर्तन चाले पवेगा। इस नगर कीर्तन दे तहत जिहड़ा दस्सिया जा रिहा तकरीबन 5 तों 6 मील दा कुल जिहड़ा फासला आ उह उन्हां ने तय करना आ। 5 घंटे दा तकरीबन समा जिहड़ा उह कहिंदे 4 तों 5 घंटे दा समा इस दे विच लगेगा। सो इस टाइम पूरी तैयारियां दे विच आओ तुहानूं आपां अंदर मेन हॉल इधरले पासे जिथों लै के जाणा आ उस दे दर्शन जिहड़े उह कराउंदे आ। इत्थे संगतां बिल्कुल तैयार खड़ियां ने। संगतां रेड मैट लैके जिहड़े उह तैयार ने, सारे जने इस इंतजार दे विच जदों नगर कीर्तन दे लई गुरु ग्रंथ साहिब जी दी सवारी जिहड़ी आ इधर नूं आवेगी। जय हो सुखाय।
ਨਾਨਕ ਕਾ ਮੋਰੇ ਮਤ ਦੀਨੀ ਜਪਾਰ ਭਵਜਨ ਕਰਨਾ ਜਿਸ ਦਿਨ ਅਸੀਂ ਪਹਿਲਾ ਨਗਰ ਕੀਰਤਨ ਆਰੰਭ ਕੀਤਾ ਤੇ ਗੁਰੂ ਰਾਮਦਾਸ ਜੀ ਨੇ ਸਾਨੂੰ ਹੁਕਮਨਾਮੇ ਦਿੱਤਾ ਤੇ ਨੋਟ ਕਰ ਲਈ ਗੁਰਦੁਆਰੇ ਇਸਤਰੀ ਤੇ ਗੁਰੂ ਰਾਮਦਾਸ ਜੀ ਨੇ ਫਰਮਾਇਆ ਇੱਛਾ ਪੂਰਨ ਸਰਬ ਸੁਖਲਾਭਾ ਹਰ ਜਾਤਿਆਂ ਵਾਸਤੇ ਆਪਣੇ ਬਿਲਕੁਲ ਜੀ ਤਿਆਰੀ ਹੋ ਰਹੀ ਆ ਥੋੜੇ ਹੀ ਸਮੇਂ ਦੇ ਵਿੱਚ ਜਿਹੜੀ ਸਟਾਰਟ ਹੋਣ ਜਾ ਰਿਹਾ ਨਗਰ ਕੀਰਤਨ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਜਿਹੜੀ ਆ ਉਹ ਕੁਛ ਹੀ ਸਮੇਂ ਦੇ ਵਿੱਚ ਹੁਣ ਇੱਥੇ ਪਹੁੰਚਣ ਵਾਲੀ ਜਗੇ
Who's inside the flower? I'm not looking at it. I'm looking for it. अपने लंबा जा नहीं है डंडा हाँ जी फट के कर लेना ओना सौखा नहीं हो जाना ठीक है मोरे जो होके रहना पैना तेन मैं मोरे जो होके रहना पैना तेन मैं तेरे तो फोटो खिंची जाऊंगा Satya Nam Vahe Guru, Satya Nam Vahe Guru.
Thank you.
ਅੱਗੇ ਕਰ ਲਓ। ਇੱਥੇ ਲਾਈਨ ਲਾ ਲਓ ਨਾ, ਇੱਥੇ ਬੰਦ ਕਰੋ, ਦੋ ਮਿੰਟ ਰੋਕ ਲਓ। ਸਰਬੱਤ ਗੁਰੂ ਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ। ਮੈਂ ਸਰਬੱਤ
ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਕਿ ਸਰਬੱਤ ਖਾਲਸਾ ਜੀ ਤੋਂ ਵਾਹਿਗੁਰੂ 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 ਜਿੱਥੇ ਆਵਣ ਤਾਂ ਸਦਕਾ ਸਭ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਤਾਂ ਰਚਿਆ ਰਿਆਇਤ ਦੇਖ ਤੇ ਬਤੇ ਬਿਰਤੀ ਹੈ ਪੰਥ ਕੀ ਜੀਤ ਸੇ ਵੀ ਸਾਹਿਬ ਕੀ ਸਹਾਇ ਖਾਲਸੇ ਜੀ ਕੇ ਗੁਰ ਵਾਲੇ ਬੋਲੋ ਜੀ ਵਾਹਿਗੁਰੂ ਚੌਂਕੀਆਂ ਝੰਡੇ ਬੁੰਦੇ ਜੁਗੋ ਜੁਗ ਅਕਾਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਤ ਦਾ ਰੱਖਾ ਆਪ ਵਾਹਿਗੁਰੂ ਹੇ ਅਕਾਲ ਪੁਰਖ ਆਪਣੇ ਪੰਥ ਸਦਾ ਸਹਾਇ ਦਾ ਦਾਰ ਦਿਓ ਸ੍ਰੀ ਨਨਕਾਣਾ ਸਾਹਿਬ ਧੋਰ ਗੁਰਦੁਆਰੇ ਗੁਰੂ ਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਤਿਨ੍ਹਾਂ ਦੇ ਖੁੱਲ੍ਹੇ ਦਰਸ਼ਨ ਦੀ ਰਾਹ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਬਖਸ਼ ਮਾਣਿਆਂ ਦੇ ਮਹਾਨ ਮਿਤਾਣਿਆਂ ਦੇ ਦਾਨ ਯੋਗਿਆਂ ਦਿਓ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਹੱਥ ਹੱਥ ਅੰਗਰੇਜ਼ ਗੁਰੂ ਗੋਬਿੰਦ ਸਿੰਘ ਵੇਖ ਸਾਰਾ ਯਾਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਆਪ ਜੀ ਵੱਲੋਂ ਜੋ ਹੋਲੇ ਮਹੱਲੇ ਦਾ ਪੁਰਬ ਸ਼ੁਰੂ ਕੀਤਾ ਗਿਆ ਉਸੇ ਸੰਬੰਧ ਵਿੱਚ ਹੀ ਸਤਿਗੁਰੂ ਜੀ ਇਸ ਗੁਰਦੁਆਰਾ ਸਾਹਿਬ ਦੀ ਸਮੂਹ ਸੰਗਤ ਪ੍ਰਬੰਧਕ ਕਮੇਟੀ ਇਲਾਕੇ ਦਾ ਸਾਰਾ ਖਾਲਸਾ ਪੰਥ ਸੱਚੇ ਪਾਤਸ਼ਾਹ ਉਸ ਪੁਰਬ ਨੂੰ ਸਮਰਪਿਤ ਇਸ ਅਸਥਾਨ ਤੋਂ ਆਪ ਜੀ ਦੀ ਰਹਿਮਤ ਨਾਲ ਅੱਜ ਪਹਿਲਾ ਨਗਰ ਕੀਰਤਨ ਪ੍ਰਾਰੰਭ ਹੋਣ ਲੱਗਾ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪ ਜੀ ਨੇ ਮੇਹਰ ਕੀਤੀ ਪੰਜ ਪਿਆਰੇ ਸਾਹਿਬ ਨਿਸ਼ਾਨ ਸਿੰਘ ਸਾਹਿਬ ਆਪ ਜੀ ਦੀਆਂ ਗੁਰੂ ਪਿਆਰ ਵਾਲੀਆਂ ਸੰਗਤਾਂ ਆਪ ਜੀ ਦੇ ਸਾਹਮਣੇ ਬੇਨਤੀ ਕਰਦੀਆਂ ਸਤਿਗੁਰੂ ਜੀ ਆਪ ਰਸਤੇ ਵਿੱਚ ਅੰਗ ਸੰਗ ਸਹਾਈ ਹੋਣਾ ਇਸ ਸਾਰੇ ਨਗਰ ਕੀਰਤਨ ਵਿੱਚ ਆਪਣੇ ਸ਼ਬਦ ਦੀ ਕਲਾ ਵਰਤਾਉਣੀ ਹਰ ਗਿਰਦਾ ਬਾਣੀ ਨਾਲ ਆਪਣੇ ਨਾਮ ਨਾਲ ਆਪਣੀ ਰੂਹਾਨੀਅਤ ਨਾਲ ਭਰਪੂਰ ਕਰਦੇ ਨੇ। ਸੱਚੇ ਪਾਤਸ਼ਾਹ ਜੀ ਸੁੱਕਿਆਂ ਨੂੰ ਹਰਿਆਵਲ ਬਖਸ਼ਣੀ ਟੁੱਟਿਆਂ ਨੂੰ ਆਪਣੇ ਚਰਮਾਂ ਨਾਲ ਜੋੜ ਲੈਣਾ ਸਤਿਗੁਰੂ ਨਗਰ ਕੀਰਤਨ ਦੀ ਪ੍ਰਾਰੰਭਤਾ ਲਈ ਆਪ ਜੀ ਦੀ ਅਸੀਸ ਲਈ ਅਰਦਾਸ ਬੇਨਤੀ ਇੱਕ ਕਿਰਪਾ ਕਰਿਓ ਇਸ ਆਪਣੇ ਸਾਜੇ ਪੰਥ ਨੂੰ ਏਕਤਾ ਬਖਸ਼ੋ ਪੰਥ ਨੂੰ ਚੜ੍ਹਦੀ ਕਲਾ ਬਖਸ਼ੋ। ਸਤਿਗੁਰੂ ਜੀ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਚਿਆ ਰਿਹਾ ਜਿੱਥੇ ਜਿੱਥੇ ਤੇਰਾ ਖਾਲਸਾ ਹੋਵੇ ਆਪ ਵਿੱਚ ਵਰਤ ਕੇ ਰਖਵਾਲੀ ਕਰੋ ਕਿਰਪਾ ਸਤਿਗੁਰੂ ਇਸ ਵਕਤ ਆਪ ਜੀ ਦੇ ਦਰ ਤੇ ਜਾਚੇ ਖਲੋਤੇ ਨੇ ਝੋਲੀਆਂ ਵਿੱਚ ਆਪਣੀ ਰਹਿਮਤ ਪ੍ਰਵਰਤਾਓ ਅੱਖਰ ਵਾਧਾ ਘਾਟਾ ਤੋਂ ਜੁਗ ਮਾਫ ਕਰਨਾ ਸਰਬੱਤ ਦੇ ਕਾਲ ਵਿਰਾਜ ਕਰਨੇ ਸਹੀ ਪਿਆਰੇ ਮਿਲਣੇ ਜਿਹਨਾਂ ਮਿਲਿਆ ਨਾਮ ਜਿਤਾਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ ਸੰਗਤ ਜੀ ਇੱਕ ਬੇਨਤੀ ਸਿਰਫ ਗੁਸਤਾਖ ਜੀ ਭਾਈ ਸਾਹਿਬ ਸ਼ਬਦ ਸ਼ੁਰੂ ਕਰ ਦਿੱਤਾ ਜਿੰਨੀ ਵੀ ਆਪਾਂ ਸੰਗਤ ਹਾਂ ਜੀ ਪਹਿਲੇ ਸਾਡੇ ਪੰਜ ਨਿਸ਼ਾਨ ਜੀ ਸਾਹਿਬ ਪੰਜ ਪਿਆਰੇ ਸਾਹਿਬ ਆਪਾਂ ਸਾਰਿਆਂ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਿੱਛੇ ਸ਼ਬਦ ਕੀਰਤਨ ਕਰਦਿਆਂ ਤੇ ਖਾਲਸੀ ਮਰਿਆਦਾ ਅਨੁਸਾਰ ਆਪਾਂ ਅਨੁਸ਼ਾਸਨ ਜੋ ਤੁਹਾਡੀ ਇੱਥੋਂ ਦੀ ਹਕੂਮਤ ਦੇ ਕਾਇਦੇ ਕਾਨੂੰਨ ਨੇ ਉਸ ਅਨੁਸਾਰ ਚੱਲਣਾ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
नमस्कार करने नमस्कार के तालो इस सतसंग जी नगर कीर्तन की आरंभता जी हो चुकी है। तो आप देख रहे हैं गुरद्वारा साहिब पातशाह जिथे यह नगर कीर्तन पहला होले महल्ले के संबंध में नगर कीर्तन जिहड़ा हो सजाया जा रहा है। सो आप सब नू इस नगर कीर्तन की बहुत बहुत वधाई होवे। चौं सवेरे इस टाइम आप देख रहे हैं भी संगत जत्साह इंतजार दे विच इस नगर कीर्तन की शुरुआत जी हो चुकी आ। भाई साहब भाई पिंदरपाल सिंह जी उन्होंने नगर कीर्तन की आरंभता की अरदास जी करके इस नगर कीर्तन जो चाले पाया आ। सो बहुत ही दिलकश जड़े आ बहुत ही श्रद्धा के नाल उत्साह के नाल नगर कीर्तन की जी शुरुआत हो रही है। आप देख रहे हैं भी इतने बीबिया के द्वारा गुरु साहब के अगे अगे पालकी के अगे अगे झाड़ुआ के नाल जी सेवा जी की जा रही है। सो सारे ही जने बड़ी श्रद्धा भावना के नाल जो इस टाइम आप देख रहे हैं भी इस नगर कीर्तन की शुरुआत जी हो चुकी है। पिछे देख इनू तोड़ दो छोड़नी पड़ी खिच दो उधर पर इनू खिच दो मोरले पासे आप देख रहे हैं भी मोटरसाइकिल भी जेडे आहो आए और वीर जी कि हाँ जी फिर कूट घाटा नहीं उठता फिर झूल ते निशान रैण पंथ महाराज के। सो आप देख रहे हैं नगर कीर्तन की शुरुआत दे विच ले जा।
ਸੋ ਬਿਲਕੁਲ ਸਤਸੰਗ ਜੀ ਇਸ ਟਾਈਮ ਨਗਰ ਕੀਰਤਨ ਜਿਹੜੀ ਆ ਰਵਾਨਗੀ ਉਹ ਹੋ ਚੁੱਕੀ ਆ ਆਪਾਂ ਦੇਖ ਰਹੇ ਹਾਂ ਪਾਲਕੀ ਸਾਹਿਬ ਜਿਹੜਾ ਪਹਿਲਾ ਫਲੋਟ ਆ ਉਹ ਚਾਲੇ ਪੈ ਚੁੱਕਾ ਆ ਪੰਜਾਂ ਪਿਆਰਿਆਂ ਦੀ ਅਗਵਾਈ ਉਸ ਦੇ ਵਿੱਚ ਪੰਜ ਨਿਸ਼ਾਨਚੀ ਪੰਜ ਪਿਆਰੇ ਇਹ ਇਸ ਟਾਈਮ ਐਲ ਗਰੋਵ ਜੋ ਕਿ ਪਿਛਲੇ ਥੋੜੇ ਹੀ ਸਮੇਂ ਪਹਿਲਾਂ ਇਸ ਦੇ ਵਿੱਚ ਆ ਕੇ ਜਿਹੜੇ ਆ ਸਿੱਖ ਪੰਜਾਬੀ ਵਸੇ ਆ ਜਿਨ੍ਹਾਂ ਨੇ ਆ ਕੇ ਇਸ ਨਗਰ ਨੂੰ ਵਸਾਇਆ ਕਹਿ ਸਕਦੇ ਹਾਂ ਵੀ ਇੱਥੇ ਆ ਕੇ ਹੁਣ ਬਹੁਤ ਜ਼ਿਆਦਾ ਇਕੱਠ ਆਪਣੀ ਜਿਹੜੀ ਪਾਪੂਲੇਸ਼ਨ ਆ ਇੱਥੇ ਪੰਜਾਬੀਆਂ ਦੀ ਸਿੱਖਾਂ ਦੀ ਕਾਫੀ ਆ ਦੂਰੋਂ ਨੇੜਿਓਂ ਲੋਕ ਮੂਵ ਹੋ ਕੇ ਇੱਥੇ ਜਿਹੜੇ ਉਹ ਪਹੁੰਚੇ ਨੇ ਸੋ ਇੱਥੇ ਪਹਿਲੀ ਵਾਰੀ ਨਗਰ ਕੀਰਤਨ ਜਿਹੜਾ ਉਹ ਹੋ ਰਿਹਾ ਆ ਸੋ ਬਹੁਤ ਹੀ ਵਧੀਆ ਜਿਹੜੇ ਉਪਰਾਲੇ ਆ ਉਹ ਇਸ ਟਾਈਮ ਕਿਤੇ ਗਏ ਆ ਸੋ ਸਾਰੀਆਂ ਹੀ ਇੱਥੋਂ ਦੀਆਂ ਗੁਰੂ ਘਰਾਂ ਦੇ ਦੁਆਰਾ ਮਿਲ ਕੇ ਜਿਹੜਾ ਨਗਰ ਕੀਰਤਨ ਪਹਿਲੀ ਵਾਰੀ ਜਿਹੜਾ ਆ ਉਹ ਸਜਾਇਆ ਜਾ ਰਿਹਾ ਆ ਸੋ ਆਪ ਸਭ ਨੂੰ ਇਸ ਦੀ ਬਹੁਤ ਬਹੁਤ ਜਿਹੜੀ ਉਹ ਵਧਾਈ ਹੋਵੇ ਤੇ ਇਹ ਨਗਰ ਕੀਰਤਨ ਦਾ ਜਿਹੜਾ ਸਿੱਧਾ ਪ੍ਰਸਾਰਣ ਤੁਸੀਂ ਪੰਜਾਬੀ ਰੇਡੀਓ USA ਦੇ ਉੱਤੇ ਇਸ ਟਾਈਮ ਦੇਖ ਰਹੇ ਹੋ ਜਿੱਥੇ ਬਹੁਤ ਹੀ ਸੋਹਣਾ ਦਿਨ ਜਿਹੜਾ ਅੱਜ ਲੱਗਾ ਹੋਇਆ ਆ ਤੇ ਧੁੱਪ ਖਿੜੀ ਆ ਗੁਰੂ ਸਾਹਿਬ ਆਪ ਜਿਹੜੀ ਇਸ ਦੇ ਵਿੱਚ ਵਡਿਆਈ ਜਿਹੜੀ ਉਹ ਦੇ ਰਹੇ ਆ ਬਹੁਤ ਹੀ ਵਧੀਆ ਢੰਗ ਦੇ ਨਾਲ ਜਿਹੜੀ ਇਸ ਦੀ ਸ਼ੁਰੂਆਤ ਜਿਹੜੀ ਆ ਉਹ ਹੋ ਚੁੱਕੀ ਆ ਸੋ ਇਸ ਨਗਰ ਕੀਰਤਨ ਨੇ ਐਲ ਗਰੋਵ ਦੇ ਵਿੱਚ ਤਕਰੀਬਨ 5 ਤੋਂ 6 ਮੀਲ ਦਾ ਫਾਸਲਾ ਤੈਅ ਕਰਦੇ ਹੋਏ ਮੁੜ ਵਾਪਸ ਗੁਰਦੁਆਰਾ ਸਾਹਿਬ ਬਰੈਡਸ਼ਾਹ ਵਿਖੇ ਜਿਹੜੀ ਆ ਉਹ ਪਹੁੰਚਣਾ ਆ ਸੋ ਸੰਗਤਾਂ ਦੇ ਵਿੱਚ ਉਤਸ਼ਾਹ ਸ਼ਰਧਾ ਦੇ ਨਾਲ ਜਿਹੜਾ ਆਪਾਂ ਇਸ ਟਾਈਮ ਦੇਖ ਰਹੇ ਹਾਂ ਇਸ ਨਗਰ ਕੀਰਤਨ ਦੀ ਆਰੰਭਤਾ ਨੂੰ ਲੈ ਕੇ ਜਿਹੜਾ ਆ ਉਹ ਚੱਲ ਰਹੇ ਆ ਪਾਗੀ ਪਾਇਆ ਗੁਰਵਟ ਪਾਗੀ ਪਾਇਆ ਐਸਾ ਗੁਰਵਟ ਪਾਗੀ ਪਾ ਪੂਰੇ ਨਗਰ ਕੀਰਤਨ ਦੌਰਾਨ ਕੀਰਤਨ ਦਾ ਪ੍ਰਵਾਹ ਜਿਹੜਾ ਆ ਇੱਥੇ ਚੱਲਦਾ ਰਹਿਣਾ ਆ ਸੋ ਬਿਲਕੁਲ ਗੁਰੂ ਸਾਹਿਬ ਦੇ ਮੇਨ ਫਲੋਰ ਦੇ ਪਿੱਛੇ ਬਾਅਦ ਦੇ ਵਿੱਚ ਰੋਡ ਦੇ ਉੱਤੇ ਜਾ ਕੇ ਬਾਕੀ ਫਲੋਰ ਜਿਹੜੇ ਆ ਉਹ ਮਿਲਣਗੇ ਠੀਕ ਹੈ ਜੀ ਥੈਂਕ ਯੂ ਮੇਰਾ ਵੀਰ
ਦਿਖਾ ਦੇ ਬਾਅਦ ਚ ਮੈਨੂੰ ਖੜਾ ਦੀ ਉੱਤੇ ਜਦੋਂ ਇੱਥੇ ਲੱਗ ਗਿਆ ਇੱਥੋਂ ਨੁਕਰੋਂ ਦਿਖ ਜਾਣਾ ਅੱਛਾ ਦੇਖਣਾ ਲੈ ਮੈਨੂੰ ਖੜਾ ਦੇ ਆ ਜਾ ਆਪਾਂ ਇਸ ਟਾਈਮ ਦੇਖ ਰਹੇ ਹਾਂ ਨਗਰ ਕੀਰਤਨ ਗੁਰਦੁਆਰਾ ਸਾਹਿਬ ਦੀ ਹਦੂਦ ਤੋਂ ਬਾਹਰ ਜਿਹੜਾ ਉਹ ਨਿਕਲਣ ਦੀ ਤਿਆਰੀ ਦੇ ਵਿੱਚ ਸੰਗਤਾਂ ਦਾ ਠਾਠਾ ਮਾਰਦਾ ਹੋਇਆ ਇਕੱਠ ਆਪਾਂ ਦੇਖ ਰਹੇ ਹਾਂ ਗੁਰਦੁਆਰਾ ਸਾਹਿਬ ਬਰੈਟਸ਼ਾਹ ਜਿੱਥੇ ਪਹਿਲੀ ਵਾਰ ਹੋਲੇ ਮਹੱਲੇ ਦੇ ਸੰਬੰਧ ਦੇ ਵਿੱਚ ਨਗਰ ਕੀਰਤਨ ਜਿਹੜਾ ਆ ਉਹ ਸਜਾਇਆ ਜਾ ਰਿਹਾ ਹੈਗਾ ਆ ਸੋ ਬੜੀ ਹੀ ਸ਼ਰਧਾ ਦੇ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਉਤਸ਼ਾਹ ਦੇ ਨਾਲ ਜਿਹੜੇ ਸੰਗਤਾਂ ਆ ਇਸ ਨਗਰ ਕੀਰਤਨ ਦੀਆਂ ਤਿਆਰੀਆਂ ਉਹਨਾਂ ਨੇ ਕੀਤੀਆਂ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਦੇ ਨਾਲ ਬਹੁਤ ਹੀ ਵਧੀਆ ਮੌਸਮ ਜਿਹੜਾ ਉਹ ਅੱਜ ਆਪਾਂ ਦੇਖ ਰਹੇ ਹਾਂ ਜਿੱਥੇ ਆਪਾਂ ਨੂੰ ਬਹੁਤ ਹੀ ਆਨੰਦਮਈ ਕੀਰਤਨ ਦੇ ਨਜ਼ਾਰੇ ਜਿਹੜੇ ਆ ਉਹ ਸੋ ਇਸ ਇਲਾਕੇ ਦੇ ਵਿੱਚ ਪਹਿਲੀ ਵਾਰੀ ਇਹ ਨਗਰ ਕੀਰਤਨ ਆ ਉਹ ਸਜਾਇਆ ਜਾ ਰਿਹਾ ਹੈਗਾ ਆ ਸੋ ਸੰਗਤਾਂ ਦੇ ਇਕੱਠ ਤੋਂ ਇਹ ਪਤਾ ਲੱਗਦਾ ਆ ਵੀ ਲੋਕ ਬੜੀ ਹੀ ਸ਼ਰਧਾ ਦੇ ਨਾਲ ਉਤਸ਼ਾਹ ਦੇ ਨਾਲ ਇਸ ਨਗਰ ਕੀਰਤਨ ਦੇ ਇੰਤਜ਼ਾਰ ਦੇ ਵਿੱਚ ਸਨ ਵੀ ਉਹਨਾਂ ਦੇ ਨਗਰ ਦੇ ਵਿੱਚ ਵੀ ਅਜਿਹਾ ਨਗਰ ਕੀਰਤਨ ਹੋਵੇ ਇੱਥੇ ਬਿਲਕੁਲ ਹੀ ਨਜ਼ਦੀਕ ਯੂਨੀਵਰਸਿਟੀ ਵਿਖੇ ਵੀ ਨੌਰਥ ਅਮੈਰੀਕਾ ਦਾ ਸਭ ਤੋਂ ਵੱਡਾ US ਦਾ ਸਭ ਤੋਂ ਵੱਡਾ ਨਗਰ ਕੀਰਤਨ ਸਜਾਇਆ ਜਾਂਦਾ ਹੈ ਹਰ ਸਾਲ ਤਕਰੀਬਨ 40 ਸਾਲ ਤੋਂ ਵੀ ਵੱਧ ਵਰੇ ਹੋ ਚੁੱਕੇ ਆ ਇੱਦਾਂ ਹੀ ਰਿਓ ਲੰਡਾ ਗੁਰਦੁਆਰਾ ਸਾਹਿਬ ਵਿਖੇ ਵੀ ਹੋਰ ਕਈ ਗੁਰੂ ਘਰਾਂ ਦੇ ਵਿੱਚ ਇੱਥੇ ਹੁੰਦੇ ਆ ਪਰ ਸੈਕਰਾਮੈਂਟੋ ਜੋ ਕਿ ਕੈਲੀਫੋਰਨੀਆ ਦੀ ਰਾਜਧਾਨੀ ਆ ਉੱਥੇ ਪਹਿਲੀ ਵਾਰੀ ਇਹ ਨਗਰ ਕੀਰਤਨ ਇਸ ਸੰਬੰਧ ਦੇ ਵਿੱਚ ਸਜਾਇਆ ਜਾ ਰਿਹਾ ਆ ਇਸ ਤੋਂ ਪਹਿਲਾਂ ਵੀ ਟਰਾਈ ਹੋਈ ਸੀਗੀ ਪਰ ਉਸ ਤੋਂ ਬਾਅਦ ਚੋਂ ਕੰਟੀਨਿਊ ਨਹੀਂ ਹੋਇਆ ਸੋ ਉਮੀਦ ਕਰਦੇ ਹਾਂ ਵੀ ਇਸ ਨਗਰ ਕੀਰਤਨ ਦੇ ਵਿੱਚ ਜਿੱਦਾਂ ਸੰਗਤਾਂ ਦਾ ਉਤਸ਼ਾਹ ਆ ਜਿੱਦਾਂ ਉਹ ਚਾਹੁੰਦੇ ਆ ਵੀ ਇਹ ਨਗਰ ਕੀਰਤਨ ਹਰ ਵਾਰੀ ਹੋਵੇ ਸੋ ਲੱਗ ਰਿਹਾ ਆ ਵੀ ਬੜੀ ਵਧੀਆ ਢੰਗ ਦੇ ਨਾਲ ਜਿਹੜਾ ਉਹ ਚੱਲ ਰਿਹਾ ਸੋ ਦੇਖ ਸਕਦੇ ਹਾਂ ਵੀ ਦੂਰ ਦੂਰ ਤੱਕ ਜਿਹੜੇ ਆ ਸੰਗਤਾਂ ਦਾ ਹੜ ਆਇਆ ਪਿਆ ਆ ਸੋ ਤੁਸੀਂ ਜਿਹੜੇ ਪਾਸੇ ਵੀ ਦੇਖ ਲਓ ਸੰਗਤਾਂ ਜਿਹੜੀਆਂ ਉਹ ਬਿਲਕੁਲ ਤਿਆਰ ਨੇ ਉਹ ਚਾਹੁੰਦੀਆਂ ਨੇ ਵੀ ਇੱਦਾਂ ਹੀ ਨਗਰ ਕੀਰਤਨ ਜਿਹੜੇ ਉਹ ਵੱਜਦੇ ਰਹਿਣ ਬਹੁਤ ਸਾਰੇ ਲੋਕ ਨਗਰ ਕੀਰਤਨਾਂ ਨੂੰ ਲੈ ਕੇ ਕਿੰਤੂ ਪਰੰਤੂ ਬਹੁਤ ਕਰਦੇ ਰਹਿੰਦੇ ਆ ਪਰ ਇਹ ਵਿਰਲਾ ਹੀ ਕਿਸੇ ਕਿਸੇ ਕਮਿਊਨਿਟੀ ਦੇ ਹੱਥ ਜਿਹੜੀ ਇਹ ਚੀਜ਼ ਆਈ ਆ ਗੁਰੂ ਸਾਹਿਬ ਦੀ ਕਿਰਪਾ ਬਹੁਤ ਘੱਟ ਇੱਦਾਂ ਜਿਹੜੀ ਉਹ ਆਪਾਂ ਦੇਖਦੇ ਹਾਂ ਪਰ ਬਹੁਤ ਹੀ ਵਧੀਆ ਢੰਗ ਦੇ ਨਾਲ ਜਿਹੜਾ ਇਸ ਟਾਈਮ ਇਸ ਦੀ ਸ਼ੁਰੂਆਤ ਜਿਹੜੀ ਆ ਉਹ ਹੋ ਰਹੀ ਆ ਸੋ ਆਪਾਂ ਤੁਹਾਨੂੰ ਜਿਹੜਾ ਇੱਥੋਂ ਦਾ ਅੱਖੀਂ ਡਿੱਠਾ ਹਾਲ ਲਾਈਵ ਜਿਹੜਾ ਪ੍ਰਸਾਰਣ ਆ ਪੰਜਾਬੀ ਰੇਡੀਓ USA ਦੇ ਉੱਤੇ ਲਗਾਤਾਰ ਜਿਹੜਾ ਤੁਹਾਨੂੰ ਆਪਾਂ ਦਿਖਾ ਰਹੇ ਹੈਗੇ ਹਾਂ ਸਾਡੀਆਂ ਭੈਣਾਂ ਦੇ ਦੁਆਰਾ ਬੀਬੀਆਂ ਦੇ ਦੁਆਰਾ ਗੁਰੂ ਸਾਹਿਬ ਦੀ ਪਾਲਕੀ ਦੇ ਮੋਹਰੇ ਮੋਹਰੇ ਸਫਾਈ ਜਿਹੜੀ ਆ ਉਹ ਕਰਦੇ ਹੋਏ ਕਿਉਂਕਿ ਪੰਜ ਪਿਆਰੇ ਸਾਹਿਬਾਨ ਪੰਜ ਨਿਸ਼ਾਨਚੀ ਸਾਹਿਬਾਨ ਮੋਹਰੇ ਮੋਹਰੇ ਉਸਦੀ ਅਗਵਾਈ ਹੇਠ ਗੁਰੂ ਗ੍ਰੰਥ ਸਾਹਿਬ ਜੀ ਜਿਹੜਾ ਉਹ ਉਸ ਪਾਲਕੀ ਦੇ ਉੱਤੇ ਚੱਲ ਰਹੇ ਆ ਜਿਸ ਦੇ ਮੋਹਰੇ ਨੈਵਰ ਫੋਰਗੈਟ 84 ਜਿਹੜਾ ਆ ਉਹ ਲਿਖਿਆ ਆ 84 ਦਾ ਨਾ ਭੁੱਲਣ ਯੋਗ ਨਾ ਬਖਸ਼ਣ ਯੋਗ ਆਓ ਤੁਹਾਨੂੰ ਹੁਣ ਇੱਥੇ ਜੋ ਕੀਰਤਨ ਸਮਾਗਮ ਦਰਬਾਰ ਉੱਤੇ ਨਾਲ ਨਾਲ ਚੱਲ ਰਹੇ ਆ ਉਹ ਵੀ ਤੁਹਾਨੂੰ ਸਰਵਣ ਜਿਹੜੇ ਉਹ ਕਰਵਾ ਰਹੇ ਆ ਐਲ ਗਰੋਵ ਦੇ ਮੇਅਰ ਵੀ ਜਿਹੜੇ ਇਸ ਟਾਈਮ ਪਹੁੰਚੇ ਨੇ ਗੁਰਵਟ ਭਾਗੀ ਪਾਇਆ ਗੁਰਵਟ ਭਾਗੀ ਪਾਇਆ ਐਸਾ ਗੁਰਵਟ ਭਾਗੀ ਗੁਰਵਟ ਭਾਗੀ ਪਾਇਆ ਐਸਾ ਗੁਰਵਟ ਭਾਗੀ ਪਾਇਆ ਗੁਰਵਟ ਭਾਗੀ ਕਵਨ ਕਵਨ ਗੁਰ ਕਹੀਐ ਕਵਨ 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 ਗੁਰ ਕਹੀਐ ਕਵਨ
कवन कवन गुंड कहिए, कवन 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 गुंड कहिए, कवन कवन गुंड अंत नहीं कछ पारे, अंत नहीं कछ पारे, अंत नहीं कछ पारे, अंत नहीं कछ पारे, ऐसे गुर को पल पल जाइए, ऐसे बल जाइए, मुकट मोहे तार है, आप मुकट मोहे तार है, आप देख सकते हो परे परे तक भी जेड़िया संगता है इंतजार दे विच आ, ऐसे गुर को पल पल जाइए, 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 आप मुकत मोहि तारे, आप मुकत मोहि तारे, आप मुकत मोहि तारे, आप मुकत मोहि तारे, गुरबट पाकी पाया, ऐसा गुरबट पाकी पाया, गुरबट पाकी पाया, मार्ग जिन्हें बताया, पूरे मार्ग जिन्हें बताया, मार्ग जिन्हें ऐसा गुरबट पाकी पाया, गुरबट पाकी पाया, ऐसा गुरबट पाकी पाया, अग्न सागर फूटत संसारा, अग्न सागर फूटत संसारा, नानक बाहा पकड़ सतगुर निस्तारा, बाहा पकड़ सतगुर निस्तारा, बाहा पकड़ सतगुर निस्तारा, बाहा पकड़ सतगुर निस्तारा, गुरबट पाकी पाया, ऐसा गुरबट पाकी पाया, गुरबट पाकी पाया, गुरबट पाकी पाया, ऐसा गुरबट पाकी पाया, गुरबट पाकी फूले मार्ग जिने बताया, फूले मार्ग जिने बताया, मार्ग जिने बताया, फूले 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 मार्ग जिने बताया, गुरबट पाकी पाया, ऐसा गुरबट पाकी पाया, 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 भाई फ्रीज हो गया, फ्रीज हो गया, अगे भी हो गया था।
ठीक है ठीक है बाय संगत निकल जाए फिर क्या था। तो बिल्कुल आप देख रहे हैं कि ठीक है ठीक है ਇਹਦੇ ਉੱਤੇ ਮੈਂ ਲੱਤਾਂ ਦੋਨੋਂ ਇੱਧਰ ਕਰ ਫੋਟੋ ਖਿੱਚ ਲਈ ਉਹਨਾਂ ਦੀ Yeah.
सतगुर सपना का कला मनाएगा किसदा आजा तो बिल्कुल तुसी देख रहे हैं भी संगतां ने भारी उत्साह दे विच नगर कीर्तन जिहड़ा उह सजाया जा रहा है हजारां दी संख्या दे विच खालसा ही जो जलाल दे विच नगर कीर्तन जिहड़ा उह चल रहा है संगतां बहुत भारी उत्साह जिहड़ा उह आपां इस टाइम देख रहे बहुत इकट्ठ है जी बहुत ज्यादा इकट्ठ है सो आप देख सकते हैं भी हजारां दी संख्या दे विच लोग जिन्ने अंदर ने उन्ने ही जेडे ओहो बाहर ने उतो वध संगत जेडी इस टाइम बाहर अंदर जेडी आप देख रहे हैं जे रफली एस्टीमेट करना होवे तां आप कह सकते हैं भी ने भी 10,000 दे इर्द गिर्द जेडी संगत इस टाइम आप देख रहे हैं जिथे पहली वारी नगर कीर्तन गुरद्वारा साहिब वैल ग्रोव दे विच सजाया जा रहा उ बहुत ही श्रद्धा भावना के नाल सजाया जा रहा है चल रहा है लोगों च भारी उत्साह गुरु महाराज के अपार कृपा के नाल मौसम भी बहुत सुंदर बहुत वधिया गन्ने की रस की भी मैं देख रहा भी इतों जो लकड़ी रस कढ़ी जा रही है तो तुहानू सारिया चीजा जिहड़ियां तो बिल्कुल इस टाइम आप जो देख रहे हैं
ਸੋ ਆਪਾਂ ਇਸ ਮੌਕੇ ਜਿਹੜਾ ਆਪਾਂ ਦੇਖ ਰਹੇ ਹਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਨਗਰ ਕੀਰਤਨ ਜਿਹੜਾ ਸਜਾਇਆ ਜਾ ਰਿਹਾ ਵੱਖ ਵੱਖ ਫਲੋਟਸ ਦੇ ਨਾਲ, ਆਓ ਤੁਹਾਨੂੰ ਆਪਾਂ ਹੁਣ ਅੰਦਰ ਦੇ ਵੀ ਜਿਹੜੇ ਆ ਉੱਥੇ ਨਾਲ ਦੇ ਨਾਲ ਦਿਖਾਉਂਦੇ ਚੱਲਦੇ ਹਾਂ। ਸੰਗਤਾਂ ਜਿਹੜੀਆਂ ਕਿਸ ਸਾਹਿਬ ਦੇ ਨਾਲ ਜਿਹੜਾ ਆ ਉਹ ਇੰਤਜ਼ਾਰ ਦੇ ਵਿੱਚ ਸੀਗੀਆਂ। ਸੋ ਪਹਿਲੀ ਵਾਰੀ ਨਗਰ ਕੀਰਤਨ ਸਜਾਇਆ ਜਿਹੜਾ ਹੋ ਗਿਆ ਹੈ, ਪਰ ਕਾਫੀ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਇਹ ਜਿਹੜਾ ਇਕੱਠ ਇਸ ਟਾਈਮ ਇੱਥੇ ਦੇਖਿਆ, ਬਹੁਤ ਹੀ ਸ਼ਰਧਾ ਦੇ ਨਾਲ ਲੋਕ ਦੂਰੋਂ ਨੇੜਿਓਂ ਜਿਹੜੇ ਲੋਕ ਪਹੁੰਚੇ ਨੇ। ਸੋ ਵਿਸ਼ੇਸ਼ ਤੌਰ ਦੇ ਉੱਤੇ ਦੇਖ ਰਹੇ ਹਾਂ ਵੀ ਵੇਲਣਾ ਜਿਹੜਾ ਉਹ ਲਗਾਇਆ ਗਿਆ ਆ। ਆਓ ਗੱਲਬਾਤ ਇਹਨਾਂ ਦੇ ਨਾਲ ਜਿਹੜੀ ਉਹ ਕਰਦੇ ਆ। ਗੁਰਦੁਆਰਾ ਸਾਹਿਬ ਬ੍ਰੈਡ ਸ਼ਾਹ ਸੈਕਰਾਮੈਂਟੋ ਵੱਲੋਂ ਵਿਸ਼ੇਸ਼ ਤੌਰ ਦੇ ਉੱਤੇ ਵੇਲਣਾ ਲਗਾਇਆ ਗਿਆ। ਵਾਹ ਖਾਲਸਾ ਵਾਹਿ ਜੀ ਫਤਿਹ ਜੀ। ਮਹਾਰਾਜ ਜੀ ਸਾਰੀ ਸੰਗਤ ਨੂੰ ਨਗਰ ਕੀਰਤਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਸੰਗਤ ਥੋੜੀ ਹੋਵੇ ਪਰ ਪਿਆਰ ਰਵੇ ਇੱਕ ਦੂਜਾ ਬਣਿਆ ਹੋਇਆ, ਇੰਨਾ ਬਹੁਤ ਹੈ ਜੀ। ਕਿਆ ਬਾਤ ਹੈ। ਸੋ ਆਓ ਆਪਾਂ ਸੇਵਾਦਾਰਾਂ ਦੇ ਨਾਲ ਗੱਲ ਕਰਦੇ। ਹਾਂਜੀ ਵਾਹ ਖਾਲਸਾ ਫਤਿਹ ਜੀ। ਹਾਂਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਕਦੋਂ ਦੇ ਲੱਗੇ ਹੋਏ ਅੱਜ ਸੇਵਾ ਦੇ ਵਿੱਚ? ਅੱਜ ਸਵੇਰੇ 9 ਵਜੇ ਸ਼ੁਰੂ ਕੀਤਾ ਸੀ ਜੀ। ਵਿਸ਼ੇਸ਼ ਤੌਰ ਦੇ ਉੱਤੇ ਵੇਲਣਾ ਇਸੇ ਕੰਮ ਨੂੰ ਲਿਆਂਦਾ ਆ। ਹਾਂਜੀ ਇਹਨੂੰ 13 ਸਾਲ ਹੋ ਗਏ ਜੀ ਇਹ ਕੰਮ ਕਰਦਿਆਂ ਨੂੰ। ਅੱਛਾ ਠੀਕ ਹੈ ਜੀ। ਡਾਕਟਰ ਗੁਰੂ ਘਰ ਲਾਉਂਦੇ ਹੁੰਦੇ ਜੀ। ਕਿਆ ਬਾਤ। ਸੋ ਤੁਸੀਂ ਦੇਖ ਸਕਦੇ ਆ ਵੀ ਬੜੇ ਸ਼ਾਨਦਾਰ ਤਰੀਕੇ ਦੇ ਨਾਲ ਗੰਨੇ ਦਾ ਤਾਜ਼ਾ ਰਸ ਜਿਹੜਾ ਉਹ ਕੱਢਿਆ ਜਾ ਰਿਹਾ ਆ ਵੱਖ ਵੱਖ ਪਿੰਡਾਂ ਦੇ ਜਿਹੜੇ ਆ ਉਹਨਾਂ ਦੇ ਦੁਆਰਾ ਮਿਲ ਕੇ। ਜੇ ਤੁਸੀਂ ਆਪਾਂ ਇਹਦੇ 4 ਸ਼ਫੇਰ ਦਿਖਾਈਏ। ਇਹ ਜਿਹੜੀ ਇਹਨਾਂ ਨੇ ਪਿਛਲੇ ਪਾਸੇ ਬਣਾਈ ਆ ਟਰਾਲੀ ਜਿਹੜੀ ਟਾਈਪ ਆ ਬਹੁਤ ਸੋਹਣੀ ਆ। ਆਓ ਤੁਹਾਨੂੰ ਦਿਖਾਈਏ ਵੱਖ ਵੱਖ ਪਿੰਡਾਂ ਦੇ ਜਿਹੜੇ ਨਾਮ ਦੇਖੋ ਕਿਆ ਬਾਤ ਆ। ਗੰਨੇ ਦਾ ਰਸ ਜਿਹੜਾ ਉਹ ਬਿਲਕੁਲ ਤਾਜ਼ਾ ਜਿਹੜਾ ਉਹ ਕੱਢਿਆ ਜਾ ਰਿਹਾ ਹੈ। ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਇਹ ਕੰਮ ਜਿਹੜਾ ਉਹ ਚੱਲ ਰਿਹਾ। ਇੱਧਰ ਕੌਫੀ ਦਾ ਲੰਗਰ ਵੀ ਜਿਹੜਾ ਪੂਰੇ ਜ਼ੋਰਾਂ ਸ਼ੋਰਾਂ ਦੇ ਉੱਤੇ ਜਿਹੜਾ ਉਹ ਚੱਲ ਰਿਹਾ ਆ। ਸੰਗਤਾਂ ਪਹੁੰਚੀਆਂ ਹੋਈਆਂ ਆ। ਸੋ ਤਾਜ਼ਾ ਜਲੇਬੀਆਂ ਨਾਲ ਕੌਫੀ ਦਾ ਲੰਗਰ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਜਿਹੜੇ ਨਗਰ ਕੀਰਤਨ ਦੇ ਸਮਾਗਮ? ਸੇਵਾ ਜੀ ਸੰਗਤਾਂ ਦੇ ਨਾਲ ਸਾਰਿਆਂ ਦੇ ਜੀ ਲੱਗੇ ਹੋਏ ਜੁਪਾ ਆਨੰਦ ਆ ਰਿਹਾ ਜੀ, ਪੂਰਾ ਆਨੰਦ ਆ ਜੀ। ਪਹਿਲਾ ਨਗਰ ਕੀਰਤਨ ਲੱਗ ਨਹੀਂ ਰਿਹਾ ਜੀ, ਇੰਨੀ ਸੇਵਾ ਜੀ ਆ ਜੀ। ਬਹੁਤ ਸੰਗਤ ਹੈ, ਬਹੁਤ ਸੰਗਤ ਆ ਜੀ, ਬਹੁਤ ਜੀ, ਬਹੁਤ ਸ਼ੁਕਰੀਆ ਜੀ। ਹੋਰ ਵੀਰ ਜੀ ਠੀਕ ਠਾਕ ਹੈ? ਸੋ ਬਿਲਕੁਲ ਦੇਸੀ ਘਿਓ ਦੀਆਂ ਜਲੇਬੀਆਂ ਨਾਲ ਕੌਫੀ। ਇੱਧਰ ਦੇਖੋ ਜੀ ਜਿਹੜੇ ਦੇਖ ਰਹੇ ਆ, ਜਿਹੜੇ ਇੱਧਰ ਉੱਧਰ ਆ ਜਾਓ ਪਹੁੰਚੋ, ਬਿਲਕੁਲ ਲਿਆਓ ਤੁਹਾਨੂੰ ਦਿਖਾ ਕੇ ਲਿਆਉਂਦੇ ਆ ਉੱਥੇ। ਨਾਲੇ ਕੌਫੀ ਤਿਆਰ ਹੋ ਰਹੀ ਹੈ, ਨਾਲ ਤਾਜ਼ਾ ਜਲੇਬੀਆਂ ਜਿਹੜੀਆਂ ਉਹ ਤਿਆਰ ਹੋ ਰਹੀਆਂ।
ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਉਹ ਲਗਾਤਾਰ ਡਟੇ ਹੋਏ ਆ ਜਲੇਬੀਆਂ ਹੋਰ ਭਾਜੀ ਜਿਹੜੇ ਲੱਗੇ ਆ ਜੀ ਸਵੇਰ ਦੇ ਲੱਗੇ ਆ ਜੀ ਮੈਂ ਇਹਦਾ ਮੇਨ ਆ ਸਵੇਰ ਦਾ 6 ਵਜੇ ਦਾ ਕੀ ਨਾਮ ਆ ਤੁਹਾਡਾ ਮੇਰਾ ਨਾਮ ਅਜੈਬ ਸਿੰਘ ਹੈ ਜੀ ਅਜੈਬ ਸਿੰਘ ਜੀ ਇੰਨੀਆਂ ਜਲੇਬੀਆਂ ਖਵਾ ਦਿੱਤੀਆਂ ਹਾਂਜੀ ਮੈਨੂੰ 40 ਸਾਲ ਹੋ ਗਏ ਇਹਨਾਂ ਨਾਲ ਸਾਰਿਆਂ ਹਾਲਾਂ ਦੇ ਨਾਲ ਸੇਵਾ ਕਰਦੇ ਨੇ ਕੀ ਬਾਤ ਹੈ ਯੁਵਾ ਸਿਟੀ ਮੈਨੂੰ 40 ਸਾਲ ਹੋ ਗਏ ਜੀ ਹਾਂਜੀ ਹਾਂਜੀ ਪਹਿਲਾਂ ਆਪਾਂ ਬੰਦੇ ਆ ਉੱਥੇ ਜੀ ਕੀ ਬਾਤ ਤੇ ਇੱਥੇ ਹੁਣ ਤੁਸੀਂ ਪਹਿਲਾ ਸਾਲ ਹੈ ਆਪਣਾ ਕੀ ਬਾਤ ਹੈ ਜਾਨੀ ਕਿ ਮੈਂ ਹਰ ਗੁਰਦੁਆਰੇ ਐਲੇ ਤੱਕ ਸ਼ਹਿਰ ਤੱਕ ਜਾਂਦਾ ਜੀ ਅੱਜ ਹੁਣ ਤੱਕ ਕਿੰਨੇ ਕ ਜਲੇਬੀਆਂ ਕੱਢ ਚੁੱਕੇ ਨੇ 750 ਪਾਉਂਡ ਜਲੇਬੀ ਨਿਕਲ ਗਿਆ ਇਸ ਟਾਈਮ ਤੱਕ ਆਲਰੇਡੀ ਉਹ ਨਿਕਲ ਗਿਆ 1100 ਪਾਉਂਡ ਜਲੇਬੀ ਨਿਕਲ ਜਾਣੀ ਮਗਰ ਮਾਲ ਤਿਆਰ ਕੀਤਾ ਪਿਆ 400 ਪਾਉਂਡ ਮਾਲ ਦਾ ਕੀ ਬਾਤ ਹੈ ਹਾਂਜੀ ਆਹ ਦੇਖੋ ਜੀ ਤੁਹਾਨੂੰ ਦਿਖਾਉਂਦੇ ਆ ਬਿਲਕੁਲ ਤਾਜ਼ੀਆਂ ਤਾਜ਼ੀਆਂ ਜਲੇਬੀਆਂ ਆਓ ਤੇ ਆ ਕੇ ਆਨੰਦ ਲਓ ਤੁਸੀਂ ਵੀ ਇੱਦਾਂ ਬਣਦੀਆਂ ਜੀ ਜਲੇਬੀਆਂ ਇੱਧਰ ਚਾਸ਼ਨੀ ਘੁਲੀ ਪਈ ਆ ਨਾਲ ਸੇਵਾਦਾਰ ਡਟੇ ਪਏ ਆ ਮੈਂ ਕਿਹਾ ਜੀ ਹੁਣੇ ਛਕਦੇ ਆ ਕੇ ਤੁਹਾਡੇ ਕੋਲ ਠੀਕ ਹੈ ਜੀ ਇਕੱਠੇ ਹੀ ਹੋਇਆ ਮਾੜਾ ਜਿਹਾ ਹਾਂਜੀ